आप देख रहे हैं समीक्षा न्यूज नेटवर्क और आज आपको जम्मू की तस्वीरें दिखा रहे हैं जहां पर जो है युवा राजपूत सभा की तरफ से आज जो है एक प्रदर्शन किया जा रहा है। प्रदर्शन आखिरकार क्यों किया जा रहा है वो अब मैं आपको बताती हूं। आपको बता दें कि यूनियन मिनिस्टर जो कि परषोत्तम रूपला जो कि गुजरात के यूनियन मिनिस्टर है उन्होंने गुजरात में एक विवादित बयान दिया है जिसमें कि राजपूतों के लिए जो है वो अपशब्दों का प्रयोग किया है। तो आज यहाँ पर जो है सारे यहाँ पर आप देख सकते हैं जो यहाँ पर जो है युवा राजपूत सभा के तरफ से जो है वो यहाँ पर इस समय प्रदर्शन किया जा रहा है। और अगर जम्मू कश्मीर पुलिस की बात करें तो पुलिस जो है वो यहाँ पर डिप्लॉय कर दी गई है। और बता दें कि पूरे भारत देश में जो है मॉरल कोड ऑफ कंडक्ट लगा है। जम्मू में जो है वो 26 अप्रैल को जो है वो 26 अप्रैल को जो है वो 26 अप्रैल को जो है वो चुनाव है और यहाँ पर इनसे भी बातचीत करने की कोशिश करेंगे। लेकिन एक बार फिर से आपको बता दूं कि परषोत्तम रूपला जो कि यूनियन मिनिस्टर है गुजरात के, उन्होंने गुजरात में राजपूतों के लिए कुछ विवादित बयान दिया है, कुछ अपशब्दों का प्रयोग किया है जिसमें देश भर में जो है इस समय माहौल जो है वो गरमाया हुआ है और महिला तक जो है वो अब सड़कों पर जो है वो प्रदर्शन करती हुई दिख रही है। बातचीत करने की यहाँ पर इनसे कोशिश करेंगे। यहाँ पर आप देख सकते हैं युवा राजपूत सभा के प्रधान विक्रम सिंह यहाँ पर मौजूद है और साथ ही साथ एक्स प्रधान हैप्पी सिंह राजपूत भी यहाँ पर मौजूद है। इनसे बातचीत करने की कोशिश करेंगे लेकिन इस समय आप देख सकते हैं विरोध प्रदर्शन जो है वो इस समय चल रहा है। पहले भी हमने आपने मीडिया के माध्यम से कहा था कि जो रूपाला है परषोत्तम रूपाला या तो अपोलोजाइज करे पार्टी उस पर संज्ञान ले कार्रवाई करे तो ऐसा कुछ देखने को नहीं मिला। सब तो पहले तो सारे मीडिया वाले का बड़ा शुक्रिया कि शॉर्ट नोटिस में सारे तक इकट्ठे हुए ना और हमेशा युवा राजपूत सभा की आवाज बुलंद कर दियो और साढ़े कहने कंधे कहने कंधा मिलाइए चल दियो। अज भी आखने कि जो परषोत्तम रूपाला ने उत्थे बयान की टिप्पणी की राजपूतों पर अस ओहदा बड़ी निंदा करने और आखने कि ओहदी टिकट जिहड़ी ओहदी खारिज नहीं की गई है ओहदे वास्ते पूरा समाज पूरा क्षत्रिय समाज जिहड़ा ओहदे वास्ते रुष्ट है। असीं इह आखगे कि जिहड़े परषोत्तम रूपाला जैसे बंदे ने जिहड़े साड़ी अपनी एकता विच जिहड़े भंग कर रहे ने सारी कौम लई इकट्ठा चलने अस तुहाडे मीडिया के माध्यम कन्ने इह पुछना चाहुंदे आ कि युवा राजपूत सभा ने अज तक जिहड़ा भी कोई काम किया सारी समाज सारे कौम इकट्ठा करिए सारे लोग इकट्ठा करिए लिता इं सा समाज जिहड़ा क्षत्रिय समाज है शुरू का जदों समाज बनेगा सारे समाज ने सारे कौम इकट्ठा करिए सारे समाज इकट्ठा करिए लेता है। लेकिन अज जो कौम पर लांछन लाए जा रहे हैं अस वास्ते बड़ी निंदा करने हैं वास्ते साड़ी सरकारां भी नहीं सुना दी माननीय प्रधानमंत्री जी आखदे एक एक संविधान एक निशान राजपूत की कुचलिया जा रहा है। अस इह आखगे कि ऐसा नहीं होना चाहिए जिसे राजपूत कुचलने की कोशिश कर रहे थे। इलेक्शन चलाई कोई भंग नहीं पाना चाहते है लेकिन जिहड़ा उन्हें टिकट दई है रूपाला की साडे राजपूत समाज की एक निंदा वाली गल की और ठोकर लाने की गल की असि आगे प्रधानमंत्री नरेंद्र मोदी होरें की इलेक्शन इये नहीं है अगे भी इलेक्शन आनी है जिले असेंबली इलेक्शन आग अगर साड़ी गल्लां नहीं मनिया गई बीजेपी की बाइकाट करके इस चीज यहाँ पर आप तस्वीर देख सकते हैं हैप्पी जी से भी बातचीत करने की कोशिश करेंगे। अगर उन्हीं के पार्टी के जो नेता द्वारा इस तरह से आपत्तिजनक शब्द का प्रयोग करना और कार्रवाई न होना ये दोहरा मानदंड है। बिल्कुल बिल्कुल ये प्रधानमंत्री ने आखिया बेटी पढ़ाओ बेटी बचाओ वाला तो ऐसा आ गया की साड़िया बेटियां नहीं है साड़ी कौम पर लाछन लाए जाते हैं कोई ओ टिप्पणी नहीं करता अस जम्मू की आवाम की पुछगे क्या युवा राजपूत सभा सारी आवाम की इकट्ठा करिए लेंदी है क्या जो आवाम का फर्ज नहीं है कि राजपूतों वास्ता बोलना अस सारी कौम इकट्ठे करिए चलने
ਲੇਕਿਨ ਸਾਡੇ ਕਹਿੰਦੇ ਕੋਈ ਸਾਡਾ ਸਾਥ ਨਹੀਂ ਦਿੱਤਾ। ਅਸੀਂ ਆ ਗਏ ਕਿ ਸਾਰੀ ਕੌਮ ਜਿਹੜੀ ਛਿੱਤੀ ਛਿੱਤੀ ਕੌਮ ਸਾਡੇ ਨਾਲ ਚੱਲ ਗਿਆ। ਆਹ ਸਾਰੇ ਕਹਿੰਦੇ ਕਲਮਾ ਨਿਦਾਨ ਕਹਿੰਦੇ ਖੜੋ ਜਾਣੇ ਜਿਲ੍ਹੇ ਵੀ ਆਖਣਾ ਜਿਹੜਾ ਜੰਮੂ ਦਾ ਮਸਲਾ ਹੁੰਦਾ ਸਭ ਤੋਂ ਅੱਗੇ ਯੁਵਾ ਰਾਜਪੂਤ ਸਭਾ ਦੀ, ਲੇਕਿਨ ਰਾਜਪੂਤ ਦਾ ਸਾਥ ਅੱਜ ਕੋਹਾਂ ਨੇ ਦਿੱਤਾ। ਦੇਖੋ ਸਾਰੇ ਕੀ ਮੇਰੀ ਤਰਫ ਦਾ ਜੈ ਸ਼੍ਰੀ ਰਾਮ ਹੈ। ਮੈਂ ਸਾਰੇ ਇੱਕੋ ਗੱਲ ਸੁਣਾਉਣਾ ਚਾਹੁੰਦਾ, ਜਿਹੜਾ ਅੱਜ ਦਾ ਪ੍ਰਦਰਸ਼ਨਸ਼ਾਲਾ ਉਹਦੇ ਵਿੱਚ ਤਰੇ ਗੱਲਾਂ ਰੱਖੀ ਦੇਣ। ਇੱਕ ਪੁਰਸ਼ੋਤਮ ਰੂਪਾਲਾ, ਅਗਰ ਨੂਪੁਰ ਸ਼ਰਮਾ ਹੋਣੇਗੀ ਬੀਜੇਪੀ ਦੇ ਸਦੱਸਿਆ ਚਾ ਬਾਹਰ ਕੱਢਿਆ ਜਾਂਦਾ ਤੇ ਪੁਰਸ਼ੋਤਮ ਰੂਪਾਲੇ ਗੀ ਕਿਉਂ ਨਹੀਂ? ਇਹ ਸਵਾਲ ਇੱਕ ਹੈ। ਦੂਆ ਆਰਕਸ਼ਣ ਜਿਹੜਾ ਮੁੱਦਾ ਹੈ, ਮੈਂ ਗੱਡੀ ਜਾਂਦੀ ਹੈ ਪੌਂਸਰ ਚੋਰੀ, ਮੈਂ ਤੱਕਾਂ ਚੋਰੀ ਚੋਰੀ, ਤੁਸੀਂ ਆਰਕਸ਼ਣ ਦਵਾਉਂਦੇ ਹੋ ਪਹਾੜੀ ਲੋਕਾਂ ਗੀ, ਉੱਥੇ ਜਾਈ ਆਪ ਇਲੈਕਸ਼ਨ ਨਹੀਂ ਲੜਦੇ ਹੋ? ਸਾਡੇ ਜੰਮੂ ਦੇ ਡੋਗਰੇ ਦਾ ਹੱਕ ਕੁਹਾ ਗੀ ਕਿਉਂ ਦਿੰਦੇ ਹੋ? ਦੂਆ ਨੰਬਰ ਇਹ ਹੈ। ਤ੍ਰੀਆ ਜਿਹੜਾ ਸਵਾਲ ਹੈ ਸਰਕਾਰ ਕੰਨਿਆ ਕਿ ਅਸੀਂ ਗੀ ਸਾਡੀ ਜੰਮੂ ਦੀ ਸਟੇਟ ਵਾਪਸ ਕੁਨੇ ਦੇਣੀ ਹੈ? ਇਹ ਮੈਂ ਤਰਾ ਸਵਾਲ ਜਿਹੜੇ ਮੌਜੂਦਾ ਐਮ ਪੀ ਨੂੰ ਕੋਲ ਪੁੱਛਣਾ ਚਾਹੁੰਦਾ, ਕਿਆ ਤਰਾਵੇ ਸਵਾਲਾਂ ਜਵਾਬ ਤੁਹਾਡੇ ਕੋਲ ਲੈਣ? ਉਹਦੇ ਬਾਅਦ ਮੈਂ ਇਹ ਗੱਲ ਇੱਕ ਆਖਣਾ ਚਾਹੁੰਦਾ ਕਿ ਅਗਰ ਸਟਾਰ ਪ੍ਰਚਾਰਕ ਬੀਜੇਪੀ ਦਾ ਜਿਹੜ ਬਣਾਇਆ ਉਹ ਸਾਰੀ ਭਾਵਨਾ ਦੀ ਕਤਲ ਨਹੀਂ ਕਰਦਾ, ਤੇ ਸਾਰੇ ਕੋਲ ਪਹਿਲਾਂ ਮੈਂ ਉਸ ਪਾਰਟੀ ਕੀ ਵੋਟ ਨਹੀਂ ਦੇਵਾਂ ਜਿਹੜੀ ਸਾਰੀ ਰਾਜਪੂਤ ਦੀ ਮਾਂ ਬੇਟੀ ਬਣਾਦਾ ਕਿ ਰਾਜਪੂਤ ਰੋਟੀ ਬੇਟੀ ਦਾ ਵਪਾਰ ਕਰਦੇ ਥੇ। ਮੈਂ ਅੱਜ ਇਸ ਮੰਚ ਪਰ ਭਾਰਤੀ ਜਨਤਾ ਪਾਰਟੀ ਦੇ ਪ੍ਰਦੇਸ਼ ਅਧਿਕਸ਼ ਐਮ ਪੀ ਜੁਗਲ ਸ਼ਰਮਾ ਨੂੰ ਆਖਣਾ ਚਾਹੁੰਦਾ, ਅਗਰ ਤੁਹਾਡਾ ਵੀ ਇੱਕ ਦੋ ਦਿਨ ਚ ਬਿਆਨ ਨਹੀਂ ਆਇਆ ਤੇ ਵਿਰੋਧ ਤੁਹਾਡਾ ਵੀ ਇਸ ਕਰਕੇ, ਕਿਉਂਕਿ ਅਸ ਕੁਸਾ ਦੀ ਖੱਟੇ ਥੱਲੇ ਨਹੀਂ ਜੰਮੇ ਆ, ਅਸ ਆਪਣੀ ਗੱਲ ਮਨਵਾਉਣਾ ਚਾਹੁੰਦੇ ਆ। ਅਸੀਂ ਬੜਾ ਅਫਸੋਸ ਹੋਇਆ, ਮੇਰੀ ਖੁਦ ਐਮ ਪੀ ਸਾਹਿਬ ਨਾਲ ਗੱਲ ਹੋਈ ਹੈ, ਮੈਂ ਉਹਨੇ ਆਖਿਆ ਅਗਰ ਰਾਜਪੂਤ ਸਮਾਜ ਦੇ ਬੰਦੇ ਤੁਹਾਡੇ ਕੰਨੇ ਚਲਾ ਦੇਣ ਤੇ ਤੁਸੀਂ ਉਹਦੇ ਪਰ ਬਿਆਨ ਦੇਣਾ ਚਾਹੀਦਾ, ਅਗਰ ਤੁਸੀਂ ਉਹਦੇ ਕੰਨੇ ਹੋ ਜਾਂ ਨਹੀਂ ਹੋ ਅਸੀਂ ਕੀ ਸਪਸ਼ਟ ਕਰੋ। ਲੇਕਿਨ ਕੋਈ ਜਵਾਬ ਨਹੀਂ ਆਇਆ, ਮਜਬੂਰੀ ਕੰਨਾ ਹੱਥ ਆਉਣਾ ਪਿਆ। ਮੈਂ ਅੱਜ ਸਾਰੇ ਮੀਡੀਆ ਪ੍ਰੇਮੀ ਹੱਥ ਜੋੜੀਏ ਬੇਨਤੀ ਕਰਨਾ ਕਿ ਦੇਖੋ ਅਗਰ ਨੂਪੁਰ ਸ਼ਰਮਾ ਕੀ ਬਰਗਾਸਤੀ ਦਾ ਆਰਡਰ ਮਿਲ ਸਕਦਾ ਤੇ ਪੁਰਸ਼ੋਤਮ ਰੂਪਾਲੇ ਕਿਉਂ ਨਹੀਂ? ਕਿਉਂ ਇੰਨੇ ਰਾਜਪੂਤਾਂ ਕੀ ਦਵਾਏ ਜ਼ਿਆਦਾ? ਮੈਂ ਪੁੱਛਣਾ ਚਾਹੁੰਦਾ ਸਰਕਾਰ ਕੋਲੋਂ, ਇਲੈਕਸ਼ਨ ਹੋਈ ਜਾਣੀ ਹੈ 26 ਤਰੀਕ, ਉਹਦੇ ਬਾਅਦ ਆਰਕਸ਼ਣ ਦਾ ਉੱਪਰ ਬੜਾ ਵੱਡਾ ਇੱਕ ਜਨਰਲ ਇਜਲਾਸ ਹੈ ਜੰਮੂ ਦੀ, ਇੱਕ ਕਮੇਟੀ ਬਣੀ ਸੀ। ਮੈਂ ਉਹਨੇ ਵੀ ਆਖਣਾ ਚਾਹੁੰਦਾ ਅਸ ਕੁਸਾ ਦੇ ਅੱਕ ਨਹੀਂ ਮਾਰਨਾ ਚਾਹੁੰਦੇ, ਲੇਕਿਨ ਸਾਡੇ ਵੀ ਬੱਚੇ ਹਨ, ਸਾਡੀ ਵੀ ਆਵਾਜ਼ ਹੈ, ਸਾਡੀ ਆਵਾਜ਼ ਵੀ ਗੂੰਜਣੀ ਚਾਹੀਦੀ। ਸਾਡੇ ਉੱਪਰ ਅਤਿਆਚਾਰ ਕਿਉਂ ਆਉਂਦਾ? ਮੈਂ ਸਾਰੇ ਮੀਡੀਆ ਪ੍ਰੇਮੀ ਕੀ ਹੱਥ ਜੋੜੀ ਇੱਕ ਬੇਨਤੀ ਕਰਨਾ ਚਾਹੁੰਦਾ, ਯਾਰ ਤੁਸੀਂ ਵੀ ਇਹਨਾਂ ਕੀ ਪੁੱਛੋ ਕਿ ਤੁਸੀਂ ਪੂਰੇ ਜੰਮੂ ਦਾ ਅੱਗ ਕੱਟਿਆ 10% ਦਿੱਤਾ ਪਹਾੜੀ ਕੀ, ਉੱਥੇ ਜਾਈਏ ਤੁਸੀਂ ਇਲੈਕਸ਼ਨ ਕਿਉਂ ਨਹੀਂ ਲੜਾ? ਕਿਉਂ ਨਹੀਂ ਰਵਿੰਦਰ ਨਾਲ ਇਲੈਕਸ਼ਨ ਲੜਾ ਜਿਹੜਾ ਗਾਹ ਬਾਹ ਮੈਂ ਇਲੈਕਸ਼ਨ ਲੜਨੀ ਹੈ? ਮੈਂ ਤੱਕਾਂ ਚੋਰੀ ਚੋਰੀ ਅੱਜ ਅਸੀਂ ਕੀ ਚੋਰੀ ਚੋਰੀ ਚੱਕ ਤੱਕਾਂ? ਇਹੋ ਨਹੀਂ ਹੋਵੇ ਕਿ ਹੱਥੂ ਵੀ ਤੂੰ ਚੋਰੀ ਚੋਰੀ ਤੱਕਣਾ ਪਵੇ। ਇਹ ਗੱਲ ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਕੰਨਾ ਕਿ ਸਾਡੇ ਉੱਪਰ ਕੋਈ ਗਾਲੀਆਂ ਕੱਢਿਆ, ਸਾਡੀ ਮਾਂ ਬੇਟੀ ਪਰ ਕੋਈ ਗੱਲ ਕਰਿਆ, ਫਿਰ ਕੋਈ ਬੋਲਿਆ ਵੀ ਹੈ ਨਹੀਂ? ਆ ਸਾਰੇ ਸਮਾਜ ਅੱਗੇ ਇੰਨੀ ਗੱਲ ਜ਼ਰੂਰ ਦਿਖਵਾਸ ਕਰਕੇ ਕਿ ਮਾਂ ਬੇਟੀ ਜਿਹਨੇ ਸਾੜੀ ਹੈ ਇੰਨਾ ਹੁੰਦੀ ਹੈ। ਪਹਿਲਾਂ 26 ਤਰੀਕ ਇਲੈਕਸ਼ਨ ਨਹੀਂ, 19 ਤਰੀਕ ਇਲੈਕਸ਼ਨ ਨਹੀਂ ਬੋਲੋ, 26 ਤਰੀਕ ਨਹੀਂ ਬੋਲੋ, ਗਾਲੀਆਂ ਖਾਂਦੇ ਰਹੋ, ਵੋਟ ਦਿੰਦੇ ਰਹੋ, ਇਹ ਸਹਿਣ ਨਹੀਂ ਕਰਨਾ। ਯਹਾਂ ਪਰ ਆਪਕੋ ਬਤਾ ਦੇ ਕਿ ਯਹਾਂ ਪਰ ਹਮਨੇ ਪੂਰਵ ਜੋ ਕਿ ਪ੍ਰੈਜ਼ੀਡੈਂਟ ਰਹਿ ਚੁੱਕੇ ਰਾਜਨ ਸਿੰਘ ਹੈਪੀ, ਉਨਸੇ ਵੀ ਬਾਤਚੀਤ ਕਰਨੇ ਕੀ ਕੋਸ਼ਿਸ਼ ਕੀ ਔਰ ਵਿਕਰਮ ਸਿੰਘ ਜੀ ਸੇ ਵੀ ਬਾਤਚੀਤ ਕਰਨੇ ਕੀ ਕੋਸ਼ਿਸ਼ ਕੀ। ਇਤਨੇ ਅਪਸ਼ਬਦ ਜੋ ਹੈ ਵੋ ਯੂਨੀਅਨ ਮਿਨਿਸਟਰ ਪੁਰਸ਼ੋਤਮ ਰੂਪਾਲਾ ਕੀ ਤਰਫ ਸੇ ਜੋ ਹੈ ਵੋ ਉਪਯੋਗ ਕੀਏ ਗਏ ਹੈ ਇੱਕ ਬਿਆਨ ਮੇਂ, ਔਰ ਸਾਫ ਤੌਰ ਪਰ ਇਨਕੀ ਯਹੀ ਮਾਂਗ ਹੈ ਅਗਰ ਜਲਦ ਸੇ ਜਲਦ ਬੀਜੇਪੀ ਸੇ ਪ੍ਰਦੇਸ਼ ਅਧਿਕਸ਼ ਯਾ ਫਿਰ ਸਿਟਿੰਗ ਐਮ ਪੀ ਕਾ ਜੋ ਹੈ ਵੋ ਬਿਆਨ ਨਹੀਂ ਆਤਾ ਹੈ ਤੋ ਯੇ ਲੋਕ ਜੋ ਹੈ ਬਾਇਕਾਟ ਕਰੇਂਗੇ ਭਾਜਪਾ ਕੋ ਅਬਕੇ ਇਲੈਕਸ਼ਨਸ ਮੇਂ ਵੀ ਔਰ ਅਸੈਂਬਲੀ ਇਲੈਕਸ਼ਨਸ ਮੇਂ ਵੀ। ਤੋ ਜ਼ਰੂਰ ਆਪ ਇਸ ਵੀਡੀਓ ਕੋ ਜ਼ਿਆਦਾ ਸੇ ਜ਼ਿਆਦਾ ਸ਼ੇਅਰ ਕਰੇਗਾ, ਆਪਣੀ ਰਾਏ ਜ਼ਰੂਰ ਕਮੈਂਟ ਬਾਕਸ ਮੇਂ ਰੱਖੇਗਾ, ਔਰ ਮਾਂਗ ਕੀ ਹੈ ਰੂਪਾਲਾ ਪੁਰਸ਼ੋਤਮ ਰੂਪਾਲਾ ਕੋ ਜੋ ਹੈ ਵੋ ਅਸਤੀਫਾ ਦੇ ਦੇਣਾ ਚਾਹੀਏ। ਤੋ ਜ਼ਰੂਰ ਆਪ ਲੋਕ ਸ਼ੇਅਰ ਕਰੇਗਾ, ਆਪਣੀ ਰਾਏ ਜ਼ਰੂਰ ਕਮੈਂਟ ਬਾਕਸ ਮੇਂ ਰੱਖੇਗਾ, ਔਰ ਐਸੀ ਤਮਾਮ ਖਬਰੋਂ ਕੇ ਲਿਏ ਜੁੜ ਰਹੇਗਾ ਸਮੀਕਸ਼ਾ ਨਿਊਜ਼ ਨੈਟਵਰਕ ਕੇ ਸਾਥ। ਵੀਡੀਓ ਜਰਨਲਿਸਟ ਪਾਰਸ ਕੇ ਸਾਥ ਮੁਝੇ ਦੀਜੀਏ ਇਜਾਜ਼ਤ, ਨਮਸਕਾਰ।